संसार प्रसिद्ध दुकान है, पूरी विश्व दे विच, पूरे संसार दे विच इन्हां दी बर्फी मशहूर है। खा के देखियो, कदी आके देखियो, टेस्ट करके देखियो, वाकई इस तरह की बर्फी किते नहीं खाधी होएगी। तुसी ये जिहड़ी सब तो पहली तस्वीर है जी, ये किन्हां दी है जी? मुकंदी लाल जी दी। ये मुकंदी लाल जी है, जय हो। और ये प्यारा लाल जी, प्यारा लाल जी हुण इन्हां दे अपना बड़े भाई साहब, ये दोनों ब्रदर्स, मुकंदी लाल जी, प्यारा लाल जी, अते आ जिहड़ी ये अपना अरिंदर कुमार जी, मेरे फादर, ये थोड़े फादर साहब। अच्छा, तुसी यूपी तो आए, किन्नी उम्र सी जदों तुसी आए यूपी तो? 10-12 साल दे थे। रेलवे स्टेशन, इसे रेलवे स्टेशन ते आए सी? हाँ जी हाँ। आ देखिया, इसे रेलवे स्टेशन तो आए, सीधे ही नाल ही मुकंदी दी हलवाई दी दुकान ते पहुँच गए। और तकरीबन 60 साल तो तुसी काम करदे आ रहे थे, 60-65 साल हो गए तुसी दस्से आ रहे हो। अच्छा, लिया दिखाओ टेस्ट। देखो 440 वोल्ट की बर्फी मैं क्यों कहना, दसदे आ थानू। आयो जी, आयो, कैमरा पायो जी जरा। आ देखो हो रही कटिंग। हाँ, ये फ्रैश, बिल्कुल फ्रैश माल तैयार करके, प्योर माल कटिंग करके, बड़ी फास्ट कटिंग करती है। और कितने कितने जाती बर्फी कोई है? बर्फी जी हर एक जगह जाती है, अपने मुख्यमंत्री तक बर्फी पहुंचती है। जड़े होने वाले मुख्यमंत्री? हाँ, हूँ भी जड़े साहब, भगवंत मान साहब। हाँ जी, पहले भी जड़े मुख्यमंत्री थे उन्होंने को भी बर्फी पहुंची है। पहले जड़े इन्हों तो पहला? हाँ जी, हाँ जी हाँ। अच्छा, उन्होंने मुंडे का ब्याह था, उत्थे भी पहुंची है बर्फी। अच्छा, ये है जी कुराली का रेलवे स्टेशन। रेलवे स्टेशन तो बाहर नू निकली है ना, बिल्कुल सामने थानू दिखेगी मुकंदी हलवाई की दुकान। वैसे तो नाम ध्रुव स्वीट्स है, लेकिन इस दुकान नू मुकंदी हलवाई की दुकान के तौर पर ज़्यादा जाने जाता है। बैठ के कुछ गल कर ली, पहला दस दिए संसार प्रसिद्ध दुकान है, पूरी विश्व दे विच, पूरे संसार दे विच इन्हां दी बर्फी मशहूर है। खा के देखियो, कदी आके देखियो, टेस्ट करके देखियो, वाकई इस तरह की बर्फी किते नहीं खाधी होएगी तुसी दुनिया भर के विच। जिन्हां दे रिश्तेदार रोपड़, कुराली, खरड़, मोरिंडा, बेला, चमकौर साहब, चंडीगढ़ नेड़े तेड़े रहिंदे ने ना, वो इत्थों बर्फी लैके जांदे ने, देशां विदेशां दे विच बर्फी भेजदे ने। आओ पूरी दुकान दिखाने आ, उन्हां नाल गलबात करदे आ। नमस्कार जी, की हाल चाल है जी? अज ना थोड़ी असी बर्फी खान आए हैं, बर्फी नू कवर करन आए हैं। मुकंदी हलवाई बड़ा वड्डा नाम है, तो मैं क्या, क्योंकि असी गल कर रहे हैं कल्चर ते हैरीटेज दे उत्ते गल करदे हैं, एंड वी आर कनेक्टिंग पीपल, ते बर्फी ना दिखाई है मुकंदी हलवाई भी हो नहीं सकता। की नाम जी थोड़ा? ध्रुव जी। थानू माइक लाने हैं, थोड़ी जी गल्लां थोड़े नाल करांगे जी। ये है जी ध्रुव जी, और थोड़े पिता जी का नाम फादर साहब दिनेश कुमार जी, इरफान साहब ने। नमस्कार जी। नमस्कार जी। नमस्कार जी। हाँ बिल्कुल ठीक है जी। और तुहाडे ए है जी तुहाडे बेटा जी, तुसी है इन्हां दे फादर साहब, तुहाडे पिता जी का नाम रजिंदर कुमार जी। रजिंदर कुमार जी। और तुहाडे जिहड़े हैं दादा जी का नाम प्यारा लाल जी, और मुकंदी लाल मेरे दादा जी दे ब्रदर थे, उन्हां दे नाम नाल ही अपना जाला। अच्छा, मुकंदी लाल तुहाडे दादा जी ते मुकंदी लाल जी इकट्ठे ब्रदर काम करदे सी? उन्हां ने ही अपना कम शुरू करया। अच्छा अच्छा, ये लगभग मैं सुनया कहिंदे 80-90 साल पुरानी दुकान है? हां हैगी हैगी, 80-90 साल दे हैगी साहब, 80-90 साल पुरानी दुकान, ते हुण भी पूरी कायम है इस तरीके नाल। देखो कोई काम शुरू करना शायद बड़ा मुश्किल है, आसान भी हुंदा है, लेकिन इन्ने समय तक बने रहना और मेनटेन करके रखना, किसी मुकाम ते पहुँचना आसान हुंदा, लेकिन उत्थे मेनटेन करना, उत्थे बने रहना, ये बड़ी वड्डी गल हुंदी है। यही खासियत है। मैं इस तरह दी चीज़ां सी अपने ब्लॉगिंग दे विच कवर करदे हैं, जिहड़ियां पुरानियां दुकानां ने, और समां लंघदा गया, बीतदा गया, पर इन्हां दी बर्फी दे विच बिल्कुल भी टेस्ट चेंज नहीं होया, बिल्कुल उस तरह का ही, उस तरह पंजाबी कहने एक गल कहने होंगे टस तो मस नहीं होया, तो टेस्ट जरा टस तो मस नहीं होया। की राज है थोड़े टेस्ट का? राज है जी, आज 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 पिछे नु आज प्योर है जी। देखो अच्छा, तो अपना ओलने फैन तो लेने अपनी पूरी ईमानदारी ना बनाने हैं, बाकी कोई कपड़ा किसी किस्म की कोई मिलावट नहीं है। अच्छा, ਆਹੀ ਦਾ ਆਪਣਾ ਹੋਇਆ, ਬਾਕੀ ਭੁੰਨੀ ਵੀ ਹੈ, ਰੋਸਟਡ ਹੈ, ਰੋਸਟਡ ਹੈ, ਪਿਓਰ ਦੁੱਧ ਹੈ, ਪਿਓਰ ਦੁੱਧ ਹੈ ਜੀ, ਦੁੱਧ ਆਪਣਾ ਫੈਟ ਬਣਨੇ ਆ, ਕੋਈ ਮਿਲਾਵਟ ਨਹੀਂ ਕਿਸੇ ਕਿਸਮ ਦੀ ਦੁੱਧ ਚਾਹੇ ਤੁਹਾਨੂੰ ਜਿੰਨਾ ਮਰਜ਼ੀ ਮਹਿੰਗਾ ਮਿਲਿਆ ਜੀ, ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕਰਦੇ ਹੈਗੇ, ਕੁਆਲਿਟੀ ਨਾਲ। ਈਵਨ ਅਸੀਂ ਕੋਈ ਆਪਣਾ ਫੈਸਟੀਵਲ ਮੈਂ ਆਪਣਾ ਮਤਲਬ 20 ਰੁਪਏ ਭਲਾ ਕੇ ਭੇਜ ਦਿੰਦੇ ਹਾਂ ਬਰਫੀ ਨੂੰ,
ਤੋ ਕੰਪਰੋਮਾਈਜ਼ ਕੋਈ ਨਹੀਂ ਕਰਦੇ ਇਸ ਚੀਜ਼ ਨੂੰ। ਅੱਛਾ 20 ਰੁਪਏ ਵਧਾ ਦਿੰਦੇ ਹੋ? ਹਾਂ ਹਾਂ, ਕਿਉਂਕਿ ਉਹਨਾਂ ਦਿਨਾਂ 'ਚ ਖੋਏ ਦੀ ਪ੍ਰੋਬਲਮ ਹੁੰਦੀ। ਹਾਂ ਹਾਂ, ਤੇ ਜਿਹੜਾ ਮਹਿੰਗਾ ਹੁੰਦਾ ਨਾ, ਇਹ ਹੁੰਦੀ ਗੱਲ। ਦੇਖੋ ਬਿਜ਼ਨਸ ਵੀ ਇੱਕ ਸੈਂਸ ਹੈ ਕਿ ਰੇਟ ਵਧਾ ਦਾਂਗੇ ਜੇਕਰ ਉਦੋਂ ਅਵੇਲੇਬਿਲਟੀ ਮਿਲਕ ਪ੍ਰੋਡਕਟਸ ਦੀ ਥੋੜ੍ਹੀ ਜਿਹੀ ਘੱਟ ਜਾਂਦੀ ਹੈ ਜਾਂ ਸ਼ਾਰਟੇਜ ਹੋ ਜਾਂਦੀ ਹੈ, ਰੇਟ ਵਧਾ ਦਾਂਗੇ ਪਰ ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕਰਾਂਗੇ। ਕਸਟਮਰ ਨੂੰ ਵੀ ਖੁਸ਼ ਹੋਣੀ ਜੀ। ਹਾਂ ਬਿਲਕੁਲ, ਬਹੁਤ ਖੁਸ਼ ਹੁੰਦਾ ਹੈ ਕਸਟਮਰ ਤੁਹਾਡੇ ਨਾਲ ਸੈਟੀਸਫਾਈ ਵੀ ਹੋਣਾ। ਪੂਰਾ ਫੇਥ ਹੈ ਕਸਟਮਰ ਨੂੰ, ਸਾਡਾ ਪੂਰਾ ਫੇਥ ਹੈ, ਅਸੀਂ ਉਹਦਾ ਫੇਥ ਬਣਾ ਕੇ ਰੱਖਿਆ ਹੋਇਆ। ਤੁਸੀਂ ਦੱਸ ਦਿੰਦੇ ਵੀ ਇਹਨਾਂ ਦਿਨਾਂ 'ਚ ਰੇਟ ਵਧਦਾ? ਹਾਂ ਪਤਾ ਹੁੰਦਾ ਕਸਟਮਰ ਨੂੰ। ਇੱਕ ਗੱਲ ਦੱਸੀ, ਇੱਕ ਖਾਸ ਗੱਲ ਇਹਨਾਂ ਦੀ ਬਰਫੀ ਦੇ ਬਾਰੇ ਮੈਂ ਤਾਂ ਦੱਸਦਾ, ਖਾਸ ਗੱਲ ਪਤਾ ਕੀ ਹੈ, 440 ਵੋਲਟ ਦੀ ਬਰਫੀ ਹੈ ਇਹ। ਥੰਬਨੇਲ ਦੇ ਵਿੱਚ ਅਸੀਂ ਲਿਖਿਆ ਹੈ, ਥੰਬਨੇਲ ਦੇ ਵਿੱਚ ਮੈਂਸ਼ਨ ਕੀਤਾ 440 ਵੋਲਟ ਦੀ ਬਰਫੀ। ਹਾਂ ਖਾ ਕੇ ਦੇਖਦੇ ਹਾਂ, ਦੱਸਦੇ ਹਾਂ ਕਿਉਂ ਕਹਿੰਦੇ 440 ਵੋਲਟ, ਅੱਗੇ ਜਾ ਕੇ ਦੱਸਦੇ ਹਾਂ। ਅੱਜ ਵੀ ਕਟਿੰਗ ਕਰਕੇ ਦਿੰਦੇ ਹਾਂ, ਅੱਜ ਵੀ ਅਸੀਂ ਬਰਫੀ ਕਟਿੰਗ ਕਰਕੇ। ਕਿੱਦਾਂ ਕਟਿੰਗ ਕਰਦੇ ਹੋ? ਆਹ ਦੇਖੋ ਜੀ ਕਟਿੰਗ, ਆਇਓ ਜੀ ਆਇਓ, ਕੈਮਰਾ ਪਾਇਓ ਜੀ ਜ਼ਰਾ, ਆਹ ਦੇਖੋ ਹੋ ਰਹੀ ਕਟਿੰਗ। ਹਾਂ ਇਹ ਫਰੈਸ਼, ਬਿਲਕੁਲ ਹਾਂਜੀ ਫਰੈਸ਼ ਮਾਲ ਤਿਆਰ ਕਰਕੇ, ਪਿਓਰ ਮਾਲ ਕਟਿੰਗ ਕਰਕੇ, ਬੜੀ ਫਾਸਟ ਕਟਿੰਗ ਕਰਦੇ ਯਾਰ। ਇੱਕ ਲੇਅਰ ਹੋਰ ਕਟਿੰਗ ਕਰਕੇ ਦਿਖਾ ਦਿਓ ਥੋੜ੍ਹੀ ਜਿਹੀ, ਬਸ ਕਟਿੰਗ ਹੀ ਦੇਖ ਕੇ ਨਜ਼ਾਰਾ ਆ ਰਿਹਾ ਤੁਹਾਡੀ ਕਟਿੰਗ ਦੀ, ਜਿਹੜੀ ਕਿਆ ਕਹਿਣੇ ਹੈ। ਔਰ ਮੈਂ ਸੁਣਿਆ ਦੀਵਾਲੀ ਦੇ ਦਿਨਾਂ ਦੇ ਵਿੱਚ ਲੋਕੀ ਕੜਛੀਆਂ ਨਾਲ ਹੀ ਲੈ ਜਾਂਦੇ। ਹਾਂਜੀ ਹਾਂਜੀ, ਦੀਵਾਲੀ ਦੇ ਦਿਨਾਂ ਵਿੱਚ ਲੋਕ ਇਹੀ ਲੈ ਜਾਂਦੇ ਆ ਜੀ, ਕੜਛੀਆਂ ਭਰ ਭਰ ਕੇ ਲੈ ਜਾਂਦੇ ਆ ਟ੍ਰੇਨ 'ਚ, ਕੜਛੀ ਭਰ ਭਰ ਕੇ। ਆਏ ਹਾਏ ਕਿਆ ਕਮਾਲ ਹੈ, ਪ੍ਰਸ਼ਾਦ ਵਾਂਗ ਲੈ ਜਾਂਦੇ ਆ ਕੜਛੀਆਂ ਭਰ ਕੇ। ਲਿਆਓ ਦਿਖਾਓ ਟੇਸਟ। ਦੇਖੋ 440 ਵੋਲਟ ਦੀ ਬਰਫੀ ਮੈਂ ਕਿਉਂ ਕਹਿੰਦਾ ਦੱਸਦੇ ਆ ਤੁਹਾਨੂੰ, ਮੂੰਹ 'ਚ ਘੁਲ ਗਏ ਜੀ, ਨਜ਼ਾਰਾ ਆ ਗਿਆ। 10 ਸਾਲ ਪਹਿਲਾਂ ਮੇਰੇ ਭਾਈ ਸਾਹਿਬ ਕੈਮਰੇ 'ਤੇ ਆ, ਇਹਨਾਂ ਨੇ ਮੈਨੂੰ ਖਿਲਾਈ ਸੀ, ਬਿਲਕੁਲ ਉਸ ਤਰ੍ਹਾਂ ਹੀ ਟੇਸਟ ਹੈ। ਆਓ ਜੀ ਕਲਾਕੰਦ, ਇਹ ਹੈ ਕਲਾਕੰਦ। ਟੇਸਟ ਦਾ ਕਿਆ ਕਹਿਣਾ ਬਾਈ, ਇੱਕ ਚੀਜ਼ ਹੈ, ਇੱਕ ਖਾਸ ਗੱਲ ਹੈ, ਪਿਓਰ ਤਾਂ ਹੈ ਬਹੁਤ ਜ਼ਿਆਦਾ, ਇੱਕ ਚੀਜ਼ ਦਾ ਧਿਆਨ ਰੱਖਿਓ, ਖਾਇਓ ਥੋੜ੍ਹੀ, ਕੋਲੈਸਟ੍ਰੋਲ ਵੀ ਹੁੰਦਾ ਕਿਉਂਕਿ ਪਿਓਰ ਚੀਜ਼ਾਂ ਹਜ਼ਮ ਨਹੀਂ ਹੁੰਦੀਆਂ ਕਈ ਵਾਰੀ, ਬਿਲਕੁਲ ਪਿਓਰ ਹੈ ਬਿਲਕੁਲ। ਹਾਂਜੀ ਕਿਆ ਖਾਸੀਅਤ ਹੈ ਜੀ, ਇਹ ਇੰਨਾ ਇੰਨਾ ਬਿਲਕੁਲ ਅੰਦਰ ਜਾ ਕੇ ਮੈਲਟ ਹੋ ਗਿਆ, ਮੈਲਟ ਹੋ ਗਿਆ। ਹਾਂਜੀ ਜੀ, ਇਹ ਪਿਓਰ ਰਹਿੰਦਾ ਜੀ, ਜਿਵੇਂ ਪਿਓਰ ਖਵਾਉਂਦਾ ਉਹਦੇ ਕਰਕੇ ਜੰਮਦਾ ਨਹੀਂ ਹੈਗਾ, ਐਵੇਂ ਨਾਲ ਦੇ ਨਾਲ ਵਿਕੀ ਜਾਂਦਾ ਹੈ ਜੰਮਣ ਵਾਰ। ਹਾਂ ਕੀ ਹੁੰਦਾ ਨਾ ਇਹਦੇ ਅੰਦਰ, ਜਿਹੜਾ ਪਿਓਰ ਖਵਾਉਂਦਾ ਉਹਦੇ ਅੰਦਰ ਕੀ ਹੁੰਦਾ ਨਾ, ਪਿਓਰ ਦੁੱਧ ਦੇ ਅੰਦਰ ਕੀ ਹੁੰਦਾ, ਇਸ ਕਰਕੇ ਜੰਮਦੀ ਨਹੀਂ ਹੈ ਇਹ, ਆਈ ਨਾਲ ਦੇ ਨਾਲ ਐਵੇਂ ਹੀ ਲੱਗੀ ਜਾਂਦੀ ਹੈ। ਕਮਾਲ ਹੈ, ਇਹਨੂੰ ਜੰਮਣ ਵਾਸਤੇ ਕੋਲ 12 ਘੰਟੇ ਚਾਹੀਦੇ ਆ, ਸਾਡੇ ਕੋਲ ਇਹਨੂੰ ਖਿਡਾਉਣ ਵਾਸਤੇ 12 ਘੰਟੇ ਹੀ ਨਹੀਂ ਹੈ। ਆਹ 2 ਜਨਰੇਸ਼ਨਸ ਹੈ ਸਾਡੇ ਨਾਲ, ਦੇਖੋ ਤਾੜ ਤਾਲ ਬੋਲ ਰਹੇ ਹੈ, ਕਹਿੰਦੇ ਵੀ ਇਹਨੂੰ ਜਿਹੜਾ ਖਿਡਾਉਣ ਵਾਸਤੇ 12 ਘੰਟੇ ਚਾਹੀਦੇ ਆ, 12 ਘੰਟੇ ਤੱਕ ਰੁਕਦੀ ਨਹੀਂ, ਸੇਲ ਹੀ ਨਹੀਂ ਰੁਕਦੀ। ਕਿੰਨੀ ਕੁ ਬਰਫੀ ਲੱਗ ਜਾਂਦੀ ਜੀ ਰੋਜ਼? ਬਰਫੀ ਰੋਜ਼ ਦਾ ਕੁਛ ਪੱਕਾ ਤਾਂ ਨਹੀਂ, 2-3 ਘੰਟੇ ਤੱਕ ਵੀ ਲੱਗ ਜਾਂਦੀ ਆ। ਬਾਕੀ ਜਦ ਫੈਸਟੀਵਲ ਹੈ, ਫੈਸਟੀਵਲਾਂ ਦਾ ਬਾਅਦ ਫਿਰ ਦੁੱਧ ਵੀ ਜ਼ਿਆਦਾ ਹੁੰਦਾ, ਉਸ ਟਾਈਮ ਰੇਟ ਵੀ ਵਧਾਇਆ ਹੁੰਦਾ ਹੈ, ਤਾਂ ਉਸ ਟਾਈਮ ਤਾਂ ਫਿਰ ਆਪਣਾ 5-5-6-6 ਘੰਟੇ ਤੱਕ ਵੀ ਚੱਲ ਜਾਂਦਾ। ਦੇਖੋ 2-2 ਕੁਇੰਟਲ ਤੱਕ ਬਰਫੀ ਲੱਗਦੀ ਹੈ, ਆਮ ਚੱਲਦੇ ਸਹੀ ਤਰੀਕੇ ਨਾਲ ਕੰਮ ਕੀਤਾ ਹੋਵੇ ਨਾ। ਮੈਂ ਅਕਸਰ ਕਹਿੰਦਾ ਹੁੰਦਾ ਜਿਹਦਾ ਜਿਹਨੂੰ ਜਿਉਣ ਦਾ ਹੈ ਸਲੀਕਾ, ਉਹਦਾ ਇੱਥੇ ਹੀ ਅਮਰੀਕਾ, ਇਹ ਜਿਹੜੀ ਗੱਲ ਬਿਲਕੁਲ ਢੁਕਵੀਂ ਹੈ, ਇੱਥੇ ਬਹੁਤ ਕੁਛ ਕੀਤਾ ਜਾ ਸਕਦਾ। ਕੰਮ ਥੋੜ੍ਹਾ ਕਰੋ ਪਰ ਵਧੀਆ ਕਰੋ, ਕਹਿੰਦੀ ਕੰਮ ਥੋੜ੍ਹਾ ਕਰੋ ਪਰ ਵਧੀਆ ਕਰੋ, ਦੁਬਾਰਾ ਬੋਲਿਓ, ਕੰਮ ਥੋੜ੍ਹਾ ਕਰੋ ਪਰ ਵਧੀਆ ਕਰੋ, ਜਿਹੜਾ ਕਿਸੇ ਦੀ ਸਿਹਤ ਨਾਲ ਕੋਈ ਆਪ ਖਿਲਵਾੜ ਨਾ ਕਰੋ। ਬਿਲਕੁਲ ਸਹੀ ਕਿਹਾ ਨਾ, ਕਰਿਓ ਕਮੈਂਟ, ਕੰਮ ਥੋੜ੍ਹਾ ਕਰਿਓ ਪਰ ਵਧੀਆ ਕਰਿਓ, ਸਿਹਤ ਨਾਲ ਕੋਈ ਖਿਲਵਾੜ ਨਹੀਂ ਕਰਨੀ, ਸਿਹਤ ਨਾਲ ਕੋਈ ਸਿਹਤ ਨਾਲ ਕਿਸੇ ਕੋਈ ਖਿਲਵਾੜ ਨਹੀਂ ਜੀ। ਸਿਹਤ ਦੇਖੋ ਇੱਕ ਰੱਬ ਦੀ ਦਿੱਤੀ ਬਹੁਤ ਬੜੀ ਆਪਾਂ ਨੂੰ ਜਿਹੜਾ ਨਿਮਤ ਹੈ, ਉਹਨੂੰ ਦੇਖੋ ਆਪਾਂ ਮਤਲਬ ਆਪਣੀ ਵੀ ਠੀਕ ਰੱਖੀਏ ਤਾਂ ਆਪਾਂ ਹੋਰ ਦੀ ਵੀ ਠੀਕ ਰੱਖੀਏ, ਜੇ ਹੋਰ ਠੀਕ ਹੈ ਤਾਂ ਸਾਡੇ ਬਣਗੇ ਉਹ। ਬਿਲਕੁਲ ਬਿਲਕੁਲ, ਬਹੁਤ ਵਧੀਆ ਗੱਲਾਂ, ਬੜੀ ਅੱਛੀ ਸੋਚ ਹੈ ਨਾ ਇਹਨਾਂ ਦੀ, ਇਸ ਸੋਚ 'ਤੇ ਕੰਮ ਕਰ ਰਹੇ ਤਾਂ ਹੀ ਇਹ ਮੁਕੰਦੀ ਜੀ ਦਾ ਨਾਮ ਅਜੇ ਤੱਕ ਬਰਕਰਾਰ ਹੈ ਔਰ ਇਹਨਾਂ ਦਾ ਅੱਛੀ ਸੇਲ ਹੁੰਦੀ ਹੈ। ਚੰਡੀਗੜ੍ਹ ਦੇ ਹੋ ਨਾ ਜੇਕਰ ਤੁਸੀਂ, ਤਾਂ ਰੋਪੜ ਵੱਲ ਨੂੰ ਜਾ ਰਹੇ ਹੋ, ਅੰਮ੍ਰਿਤਸਰ ਵੱਲ ਨੂੰ ਜਾ ਰਹੇ ਹੋ, ਕੁਰਾਲੀ ਹਾਲਟ ਲਿਓ, ਮੁਕੰਦੀ ਹਲਵਾਈ ਦੀ ਦੁਕਾਨ ਦਾ ਰਾਹ ਰਸਤਾ ਪਹੁੰਚ ਪੁੱਛ ਲਿਓ, ਬੜਾ ਸੌਖਾ ਵੈਸੇ ਤਾਂ, ਰੇਲਵੇ ਸਟੇਸ਼ਨ ਦੇ ਸਾਹਮਣੇ ਪਹੁੰਚਿਓ ਅਤੇ ਇਹਨਾਂ ਦੀ ਬਰਫੀ ਖਾ ਕੇ ਦੇਖਿਓ। ਚੰਡੀਗੜ੍ਹ ਬਹੁਤ ਮਸ਼ਹੂਰ ਹੈ, ਵੱਡੀਆਂ ਵੱਡੀਆਂ ਦੁਕਾਨਾਂ, ਵੱਡੇ ਵੱਡੇ ਸ਼ੋਰੂਮਸ ਹੈ, ਵੱਡੇ ਵੱਡੇ ਫੂਡ ਹੱਬਸ ਬਣੇ ਹੋਏ ਹੈ, ਲੇਕਿਨ ਮੁਕੰਦੀ ਦੀ ਜਿਹੜੀ ਮਠਿਆਈ ਹੈ ਨਾ, ਇਹਦਾ ਕੋਈ ਵੀ ਸਾਨੀ ਨਹੀਂ ਹੈ। ਗੱਲਬਾਤ ਕਰਾਂਗੇ ਇਸ ਦੇ ਰਾਜ ਦੇ ਬਾਰੇ, ਕੀ ਰਾਜ ਹੈ ਇਹਨਾਂ ਦੇ ਸਵਾਦ ਦਾ, ਬਣੇ ਰਹੋ ਅਖੀਰ ਤੱਕ, ਬੜਾ ਇੰਟਰਸਟਿੰਗ ਬਲੌਗ ਹੈ, ਗੱਲਾਂ ਬਾਤਾਂ ਹਜੇ ਜਾਰੀ ਰਹਿਣਗੀਆਂ। ਲਓ ਜੀ ਹੁਣ ਜਾਣਦੇ ਹਾਂ ਬਰਫੀ ਦੇ ਸਵਾਦ ਦਾ ਰਾਜ ਕੀ ਹੈ, ਕਿਹੜੀ ਗੱਲ ਹੈ ਜਿਸ ਦੇ ਕਰਕੇ ਬਰਫੀ ਇੰਨੀ ਸਵਾਦ ਹੈ। ਹਾਂ 440 ਵੋਲਟ ਦੀ ਬਰਫੀ ਹੈ, ਇਹ ਮੈਂ ਤੁਹਾਨੂੰ ਬਾਅਦ 'ਚ ਦੱਸੂੰਗਾ ਅਖੀਰ 'ਚ। ਹਾਂਜੀ ਕੀ ਰਾਜ ਹੈ ਜੀ ਤੁਹਾਡੀ ਬਰਫੀ? ਰਾਜ ਤਾਂ ਗਿਆ ਜੀ ਇਹਨਾਂ ਦਾ ਜੀ ਆਪਣਾ ਮੁਕੰਦੀ ਲਾਲ ਜੀ। ਅੱਛਾ ਅੱਛਾ, ਆਪਾਂ ਚੱਲੀਏ ਜੀ ਉੱਥੇ ਨੇੜੇ ਚੱਲੀਏ,
कैमरे ते आपां दिखाने तुहानू कैमरा पाया जी इत्थे ये जिहड़ी सब तो पहली तस्वीर है जी ये किहना दी है जी मुकंदी लाल जी दी ये मुकंदी लाल जी है जय हो और ये प्यारा लाल जी प्यारा लाल जी हुण इहनां दे अपना बड़े भाई साहब ये दोनों ब्रदर्स मुकंदी लाल जी प्यारा लाल जी अते आ जिहड़ी ये अपना हरिंदर कुमार जी मेरे फादर ये तुहाडे फादर साहब हां जी हां देखो एक जनरेशन दूसरी जनरेशन ते हुण इधर पाओ जी कैमरा इधर ये है जी तीसरी जनरेशन ये है तीसरी जनरेशन ते हुण पाओ जी इधर कैमरा ये है ध्रुव जी हाँ जी ध्रुव जी ये है चौथी जनरेशन चार पीढ़ियां काम कर रही हैं है कोई खास गल ते चार पीढ़ियां तो ही नाल इन्हां दे एक वर्कर है इन्हां दे घर दे मैंबर वांग ये बैठे जिन्हां दा नाम है बंसी लाल जी उत्तर प्रदेश तो यूपी तो आए सी जो छोटे सारा काम हुंदा इन्हां दी गाइडलाइन से जी अच्छा सारा काम इन्हां दी गाइडलाइन से देख रहे इन्हां को जी सारा सारा संसार थानू देख रहा संसार प्रसिद्ध बर्फी दा राज नमस्कार कर दो हाथ जोड़ के सारे में जी हाँ जी हाँ जी हम आप सारी गलबात इन्हां नाल ही करांगे बह जी थोड़े को दो मिनट आओ जी इधर नूं आ जाओ जी इधर तुसी आओ आओ इधर बह जाओ तुसी भी आ जाओ हाँ जी हाँ जी लो जी अच्छा बंसी लाल जी किन्नी देर होगी थानू मुकंदी जी मुकंदी जी नूं तुसी देखिया होया हाँ जी हाँ देखिया होया जी देखिया होया हाँ कम उन्हां दे मुहरे करिया होया मैं जी अच्छा हाँ जी अच्छा तुसी यूपी तो आए किन्नी उम्र सी जदों तुसी आए यूपी तों 10 12 साल दे थे रेलवे स्टेशन इसे रेलवे स्टेशन ते आए सी हां जी हां हां देखिया इसे रेलवे स्टेशन तों आए सिद्धे ही नाल ही है मुकंदी दी हलवाई दी दुकान ते पहुंच गए और तकरीबन 60 साल तों तुसी काम करदे आ रहे थे 60 65 साल हो गए तुसी हां जी हां हां अच्छा अच्छा 60 65 साल तों काम करदे आ रहे हैं और की बर्फी दी इन्ने स्वाद दा राज सानू दस दो है की है इन्हां ने नहीं दसना तुसी दस दो प्लीज ਇਹਨਾਂ ਤੋਂ ਪੁੱਛ ਲੈਣਾ ਜੀ ਅਸੀਂ ਹਾਂ ਰਾਜ ਇਹਨਾਂ ਨੇ ਜੋ ਕੁਝ ਕਿਹਾ ਠੀਕ ਕਿਹਾ ਜੀ ਅੱਛਾ ਆਹੀ ਰਾਜ ਹੈ ਔਰ ਇਮਾਨਦਾਰੀ ਦਾ ਕੰਮ ਹੈ ਜੀ ਅੱਛਾ ਇਮਾਨਦਾਰੀ ਦਾ ਕੰਮ ਹੈ ਆਹੀ ਰਾਜ ਹੈ ਹਾਂ ਜੀ ਜੋ ਇਹ ਕਹਿ ਰਹੇ ਮੈਂ ਕਿਹਾ ਸ਼ਾਇਦ ਕੋਈ ਹੋਰ ਕੋਈ ਮੰਤਰ ਪੜ੍ਹਦੇ ਪਹਿਲਾਂ ਬਰਫੀ ਬਣਾਉਣ ਤੋਂ ਪਹਿਲਾਂ ਵੀ ਇੰਨਾ ਟੇਸਟ ਕਿੱਦਾਂ ਬਣ ਜਾਂਦਾ ਮੰਤਰ ਅਸੀਂ ਦੋਨੋਂ ਜਣੇ ਨੇ ਪਾਸ ਕਰਿਆ ਜੀ ਇਹ ਅੱਛਾ ਬਰਫੀ ਦਾ ਉਹ ਬਰਫੀ ਅਸੀਂ ਪਾਸ ਕਰੀ ਹੈ ਬਸ ਉੱਪਰ ਵਾਲੇ ਦੀ ਕਿਰਪਾ ਹੋ ਗਈ ਹੈ ਪਿਓਰ ਮਾਲ ਤੇ ਉੱਪਰ ਵਾਲੇ ਦੀ ਕਿਰਪਾ ਇਹਦੇ ਨਾਲ ਹੀ ਚੱਲਦਾ ਸਾਰਾ ਕੰਮ ਹਾਂ ਜੀ ਅੱਛਾ ਬੰਸੀ ਜੀ ਇੱਥੇ ਤੁਸੀਂ ਬਰਫੀ ਇੱਥੇ ਦੁਕਾਨ ਤੇ ਕੰਮ ਕਰਦੇ ਆ ਤੁਹਾਡੇ ਸੁਪਰਵਿਜ਼ਨ ਚ ਸਾਰਾ ਕੁਝ ਹੁੰਦਾ ਹੈ ਨਾ ਤੁਸੀਂ ਦੇਖਦੇ ਰਹਿੰਦੇ ਆ ਹਾਂ ਜੀ ਹਾਂ ਬਰਫੀ ਬਰਫੀ ਲਗਭਗ ਤੁਹਾਡੀ 2 ਕੁਇੰਟਲ ਦੀ ਰੋਜ਼ ਲੱਗ ਜਾਂਦੀ ਹੈ ਨਾ ਹਾਂ ਜੀ ਅੱਛਾ ਇੱਥੇ ਕੌਣ ਕਿੱਥੇ ਕਿੱਥੇ ਜਾਂਦੀ ਬਰਫੀ ਕੋਈ ਹੈ ਬਰਫੀ ਜੀ ਹਰ ਇੱਕ ਜਗ੍ਹਾ ਜਾਂਦੀ ਹੈ ਆਪਣੇ ਮੁੱਖ ਮੰਤਰੀ ਤੱਕ ਬਰਫੀ ਪਹੁੰਚਦੀ ਹੈ ਜਿਹੜੇ ਹੁਣ ਵਾਲੇ ਮੁੱਖ ਮੰਤਰੀ ਆ ਹਾਂ ਹੁਣ ਵੀ ਜਿਹੜੇ ਸਾਹਿਬ ਭਗਵੰਤ ਮਾਨ ਸਾਹਿਬ ਹਾਂ ਜੀ ਪਹਿਲੇ ਵੀ ਜਿਹੜੇ ਮੁੱਖ ਮੰਤਰੀ ਥੇ ਉਹਨਾਂ ਦੇ ਕੋਲ ਵੀ ਬਰਫੀ ਪਹੁੰਚੀ ਹੈ ਪਹਿਲੇ ਜਿਹੜੇ ਇਹਨਾਂ ਤੋਂ ਪਹਿਲਾਂ ਚੰਨੀ ਸਾਹਿਬ ਹਾਂ ਜੀ ਹਾਂ ਉਹਨਾਂ ਦੇ ਮੁੰਡੇ ਦਾ ਵਿਆਹ ਤਾਂ ਉੱਥੇ ਵੀ ਪਹੁੰਚੀ ਹੈ ਬਰਫੀ ਅੱਛਾ ਅੱਛਾ ਹੋਰ ਖਾ ਕੇ ਬਹੁਤ ਇਹਨਾਂ ਨੇ ਧੰਨਵਾਦ ਕਰਦੇ ਹਾਂ ਔਰ ਬਹੁਤ ਖੁਸ਼ ਹੁੰਦੇ ਜੀ ਕਮਾਲ ਹੈ ਇੱਥੇ ਦੀ ਮੁੱਖ ਜਿਹੜੀ ਬਰਫੀ ਹੈ ਨਾ ਮੁਕੰਦੀ ਦੀ ਬਰਫੀ ਜਿਹੜੀ ਹੈ ਉਹ ਸਰਕਾਰੀ ਦਰਬਾਰੇ ਤੱਕ ਵੀ ਪਹੁੰਚਦੀ ਹੈ ਇਹ ਸਾਰੇ ਚਾਹੇ ਕੋਈ ਪੋਲੀਟੀਸ਼ੀਅਨ ਹੈ ਚਾਹੇ ਕੋਈ ਫਿਲਮ ਸਟਾਰ ਹੈ ਚਾਹੇ ਕੋਈ ਕ੍ਰਿਕਟਰ ਹੈ ਚਾਹੇ ਕੋਈ ਸੈਲੀਬ੍ਰਿਟੀ ਹੈ ਸਾਰੇ ਇੱਥੋਂ ਬਰਫੀ ਲੈ ਕੇ ਜਾਂਦੇ ਹੈ ਤੁਸੀਂ ਰਹਿ ਨਾ ਜਾਇਓ ਪਿੱਛੇ ਜ਼ਰੂਰ ਲਿਓ ਬੜੀ ਪਿਓਰ ਬਰਫੀ ਹੈ ਬਹੁਤ ਸ਼ਾਨਦਾਰ ਬਰਫੀ ਹੈ ਬੜੀ ਜਾਨਦਾਰ ਬਰਫੀ ਹੈ ਔਰ ਸਭ ਤੋਂ ਵੱਡੀ ਗੱਲ ਹੈ ਬੜੀ ਵਜ਼ਨਦਾਰ ਬਰਫੀ ਹੈ ਕਿਉਂਕਿ ਪਿਓਰ ਖੋਏ ਦੀ ਬਰਫੀ ਕਲਯੁੱਗ ਦੇ ਵਿੱਚ ਸ਼ੁੱਧ ਚੀਜ਼ ਮਿਲੇ ਬੜੀ ਵੱਡੀ ਗਨੀਮਤ ਹੈ ਬਹੁਤ ਵੱਡੀ ਗਨੀਮਤ ਹੈ ਸ਼ੁਕਰੀਆ ਅਸੀਂ ਤਾਂ ਅੱਜ ਆਏ ਸੀਗੇ ਕੁਰਾਲੀ ਦਾ ਇਤਿਹਾਸ ਕਰਨ ਹਾਂਜੀ ਮੈਂ ਤੁਹਾਨੂੰ ਦੱਸ ਰਿਹਾ ਜੀ ਕੁਰਾਲੀ ਦੇ ਬਾਰੇ ਅਸੀਂ ਕੁਰਾਲੀ ਦਾ ਪੂਰਾ ਫੀਚਰ ਕਰ ਰਹੇ ਹਾਂ ਨੈਕਸਟ ਵਲੌਗ ਬੜੀ ਜਲਦੀ ਸਾਡਾ ਆ ਰਿਹਾ ਕੁਰਾਲੀ ਦੇ ਉੱਤੇ ਪੂਰਾ ਫੀਚਰ ਕਰ ਰਿਹਾ ਸਾਰਾ ਕੁਰਾਲੀ ਸ਼ਹਿਰ ਦਿਖਾਵਾਂਗੇ ਕੁਰਾਲੀ ਦੇ ਮੁਹੱਲੇ ਗਲੀਆਂ ਦੁਕਾਨਾਂ ਔਰ ਖਾਸ ਤੌਰ 'ਤੇ ਵਿਰਾਸਤੀ ਦੁਕਾਨਾਂ ਅਤੇ ਪੁਰਾਣੀਆਂ ਚੀਜ਼ਾਂ ਇੱਥੇ ਦੇ ਜੋ ਵੀ ਕੁਝ ਧਾਰਮਿਕ ਚੀਜ਼ਾਂ ਕਰਕੇ ਵੀ ਸ਼ਹਿਰ ਮਸ਼ਹੂਰ ਹੈ ਸਭ ਕੁਝ ਇਹਦੇ 'ਚ ਕਵਰ ਕਰਨ ਦੀ ਕੋਸ਼ਿਸ਼ ਕੀਤੀ ਹੈ ਅਗਲਾ ਵਲੌਗ ਸਾਡਾ ਕੁਰਾਲੀ ਸ਼ਹਿਰ 'ਤੇ ਹੈ ਉਮੀਦ ਕਰਦੇ ਹਾਂ ਤੁਹਾਨੂੰ ਸਾਡਾ ਇਹ ਉਪਰਾਲਾ ਤੁਹਾਨੂੰ ਸਾਡੀ ਇਹ ਗੱਲ ਜਿਹੜੀ ਹੈ ਚੰਗੀ ਲੱਗ ਰਹੀ ਹੋਏਗੀ ਜੋ ਕੁਝ ਅਸੀਂ ਇਸ ਦੇ ਵਿੱਚ ਗੱਲਬਾਤ ਕੀਤੀ ਹੈ ਹੁਣ ਤੁਹਾਨੂੰ ਦਿਖਾਉਂਦੇ ਹਾਂ ਬਰਫੀ ਦੀਆਂ ਟਰੇਆਂ ਕਿਸ ਤਰੀਕੇ ਨਾਲ ਇਹ ਬਰਫੀ ਦੀਆਂ ਟਰੇਆਂ ਰੱਖਦੇ ਨੇ ਅਤੇ ਕਿਹੜੀ ਕਿਹੜੀ ਕਿਸਮ ਦੀ ਬਰਫੀ ਬਣਾਉਂਦੇ ਨੇ ਆਓ ਦੇਖਦੇ ਹਾਂ ਚੱਲੀਏ ਜੀ ਫਿਰ ਦੇਖੀਏ ਜੀ ਆਓ ਜੀ ਧਰੁਵ ਜੀ ਦਿਖਾਓ ਸਾਨੂੰ
ਇਹ ਕਿਹੜੀ ਕਿਹੜੀ ਬਰਫੀ ਹੈ ਜੀ? ਆ ਲਓ ਜੀ ਮਾਈਕ ਤੁਹਾਡੇ ਹਵਾਲੇ, ਹੁਣ ਜੀ ਬੋਲੋ ਜੀ। ਮੈਂ ਦੇਖੋ ਜੀ, ਇਹ ਜੀ ਆਪਣਾ ਪਹਿਲਾਂ ਤਾਂ ਬਣਾਇਆ ਕਲਾਕੰਦ ਜੀ। ਇਹ ਹੈ ਕਲਾਕੰਦ ਜਿਹੜਾ ਹੁਣ ਅਸੀਂ ਮੈਂ ਖਾਦਾ। ਇਹ ਜੋ ਦੇਖੋ ਜੀ ਟੇਚੋ ਹੈਂਡ ਲਾ ਦੇਖੋ ਜੀ, ਇਹ ਅੱਜ ਸਾਡੀ ਸਵੇਰ ਦੀ ਹੈ ਸਾਡਾ ਅੱਜ ਜੀ। ਇਹ ਸ਼ਾਮ ਤੱਕ ਖਤਮ? ਸ਼ਾਮ ਤੱਕ ਖਤਮ। ਇਹੀ ਖਾਸੀਅਤ ਹੈ। ਇਹ ਸਾਡੀ ਨਾਰੀਅਲ ਦੀ ਬਰਫੀ ਜੀ, ਤੇ ਹਰ ਚੀਜ਼ ਉਹ ਜਿਹੜੀ ਅਸੀਂ ਡੇਲੀ ਡੇਲੀ ਅਸੀਂ ਸੇਲ ਕਰਦੇ ਆ ਉਰੇ, ਅਸੀਂ ਡੇਲੀ ਡੇਲੀ ਬਣਾ ਕੇ ਡੇਲੀ ਡੇਲੀ ਸੇਲ ਕਰਦੇ ਆ ਅਸੀਂ ਨਾਲ ਦੀ ਨਾਲ ਸੇਲ ਹੋ ਰਹੀ ਹੈ। ਅੱਗੇ ਜੀ ਆ ਹੈ ਇਹ ਆਪਣੀ ਖੋਏ ਵਾਲੀ ਫੇਮਸ ਬਰਫੀ ਆਪਣੀ ਜੀ, ਅਸਲੀ ਜਿਹੜੀ ਬਰਫੀ ਜਿੱਥੋਂ ਤੁਹਾਡਾ ਕੰਮ ਸ਼ੁਰੂ ਹੋਇਆ, ਇਹ ਤੁਹਾਡੇ ਐਡ ਆਨ ਐਡਿਟ ਐਡੀਸ਼ਨ ਹੈ, ਇਹ ਤੁਹਾਡਾ ਕੰਮ ਸ਼ੁਰੂ ਹੋਇਆ ਖੋਏ ਵਾਲੀ ਬਰਫੀ। ਹਾਂਜੀ ਅੱਗੇ ਚੱਲੀਏ ਜੀ। ਇਹ ਸਾਡੀ ਆਪਣੀ ਖੋਏ ਵਾਲੀ ਬਰਫੀ ਦੀ ਹੀ ਟ੍ਰੇ ਹੈ ਜੀ ਸਾਰੀ, ਇੱਥੇ ਜੱਟ ਕੇ ਇਹ ਵੀ ਖੋਏ ਵਾਲੀ ਬਰਫੀ ਤੁਹਾਡੀ, ਇਹ ਸਾਰੀ ਅੱਗੇ ਸਾਡੀ ਖੋਏ ਵਾਲੀ ਹੈ, ਸਾਡੀ ਮੇਨ ਸਾਡੀ ਜਾਰ ਸਾਡੀ ਖੋਏ ਵਾਲੀ ਸਾਡੀ ਰੋਸਟਡ ਬਰਫੀ। ਇਹ ਅੱਛਾ ਪੂਰਾ ਦਾਣਾ ਪੂਰਾ ਬਣਿਆ ਹੋਇਆ ਦੇਖਿਆ ਨਾ, ਇਹ ਦਾਣੇਦਾਰ ਜਿਹੜਾ ਹੈ ਇਹ ਪਿਓਰਿਟੀ ਦੇ ਕਾਰਨ ਕੇ ਹੈ ਸਾਰਾ ਕੁਝ, ਐ ਸਾਰੀ ਰੋਸਟਡ ਬਰਫੀ ਹੈ ਸਾਡੀ, ਜਿਆਦਾ ਰੋਸਟਡ ਬਰਫੀ ਸਾਡੀ ਜਿਆਦਾ ਸੇਲ ਹੋਈ। ਸਾਡੇ ਲੱਡੂ ਹੈ ਬਿਲਕੁਲ ਦੇਸੀ ਲੱਡੂ ਹੈ ਜੀ ਇਹ, ਲੱਡੂ ਬਿਲਕੁਲ ਦੇਸੀ ਜਿਹੜੇ ਪਿੰਡਾਂ ਵਿੱਚ ਆਉਂਦੇ, ਦੇਖੋ ਟੇਸਟ ਦੇਖੋ ਕਰਕੇ। ਆਲੋ ਆਲੋ ਨਹੀਂ ਨਹੀਂ ਆ ਆਪਸ ਵਿੱਚ ਥੋੜਾ ਜਿਹਾ ਦੀ ਉਹ ਲੈ ਲੋ ਲੈ ਲੋ ਯਾਰ, ਦੇਖੋ ਚੀਜ਼ ਕਿੱਥੇ ਖਾ ਹੁੰਦੀ ਜੀ ਜਿਆਦਾ, ਉਹ ਨਹੀਂ ਨਹੀਂ ਖਾ ਕੇ ਦੇਖੋ ਜੀ ਇੱਕ ਵਾਰ ਸਮਝ ਮੰਗੇ ਹੋ। ਤਾਂ ਵਾਕਈ ਲੱਡੂ ਦਾ ਕਮਾਲ ਹੈ, ਇੱਕ ਕੰਮ ਕਰਿਓ ਇਹ ਦੇਖੋ ਜੀ ਲੱਡੂ ਦੇ ਉੱਤੇ ਜਿਹੜੀਆਂ ਕੋਈ ਮੁਹਾਵਰੇ ਜਿਹੜੀਆਂ ਕਹਾਵਤਾਂ ਜਾਂ ਕੋਈ ਜਿਹੜੇ ਅਖਾਣਾ ਲੱਡੂਆਂ ਦੇ ਉੱਤੇ ਹੈ ਕਮੈਂਟ ਸੈਕਸ਼ਨ 'ਚ ਜ਼ਰੂਰ ਕਰਿਓ। ਮੈਂ ਅਕਸਰ ਆਪਣੇ ਨਾ ਜਿਹੜੇ ਵਿਊਅਰਸ ਹੈ ਸਾਡੇ ਸਬਸਕ੍ਰਾਈਬਰਸ ਹੈ ਇਹਨਾਂ ਨੂੰ ਕੋਈ ਨਾ ਕੋਈ ਵਿਰਸੇ ਵਿਰਾਸਤ ਦੀ ਗੱਲ ਕਰਦੇ ਰਹਿੰਦਾ, ਲੱਡੂ ਤੋਂ ਬਿਨਾਂ ਸਾਡੇ ਸ਼ਗਨਾਂ ਦੇ ਕੰਮ ਪੂਰੇ ਨਹੀਂ ਹੁੰਦੇ। ਆਹ ਦੇਖੋ ਜੀ ਹਾਂ ਜੀ ਇਹ ਬੇਸਣ ਦੀ, ਇਹ ਆਪਣਾ ਬਿਲਕੁਲ ਪਿਓਰ ਹੈ ਵੀ ਜੀ, ਬਿਨਾਂ ਦੇਸੀ ਘੀ ਤੋਂ ਹੈ। ਹੋਰ ਤੁਸੀਂ ਇਹਦੀ ਸੌਫਟਨੈਸ ਦੇਖੋ ਜੀ, ਬੀਪੀ ਦੀ ਗੋਲੀ ਖਾਊਗਾ ਨਾ। ਬਹੁਤ ਵਧੀਆ ਬਹੁਤ ਵਧੀਆ ਬਹੁਤ ਵਧੀਆ ਬਹੁਤ ਟੌਪ ਦੀ ਲੱਡੂ ਖਾਵਾਂ ਕਿ ਬਰਫੀ ਖਾਵਾਂ ਕਲਾਕੰਦ ਖਾਵਾਂ ਕੀ ਖਾਵਾਂ, ਖਾਣ ਨੂੰ ਸਭ ਕੁਛ ਦਿਲ ਕਰਦਾ, ਪਰ ਸਭ ਤੋਂ ਵੱਡੀ ਗੱਲ ਹੈ ਕਿ ਇੰਨੀ ਪਿਓਰ ਚੀਜ਼ਾਂ ਜਿਹੜੀਆਂ ਇੰਨੀਆਂ ਦਰੁਸਤ ਤਰੀਕੇ ਨਾਲ ਔਰ ਇੰਨੀਆਂ ਲਾਈਟ, ਹਾਲਾਂਕਿ ਪਿਓਰ ਚੀਜ਼ਾਂ ਕਈ ਵਾਰੀ ਲੱਗਦੀਆਂ ਹੈਵੀ ਹੋਣਗੀਆਂ, ਬਿਲਕੁਲ ਲਾਈਟ ਖਾਂਦੇ ਮੂੰਹ ਦੇ ਵਿੱਚ ਘੁਲਦੀਆਂ, ਵਿਰਸੇ ਅਤੇ ਵਿਰਾਸਤ ਦੇ ਉੱਤੇ ਗੱਲਾਂ ਕਰਦੇ ਆ, ਮਠਿਆਈ ਦਾ ਪੰਜਾਬ ਦੇ ਵਿਰਸੇ ਅਤੇ ਵਿਰਾਸਤ ਨਾਲ ਬਹੁਤ ਡੂੰਘਾ ਸੰਬੰਧ ਹੈ, ਔਰ ਇਸੇ ਕਰਕੇ ਮੁਕੰਦੀ ਦੀ ਹੱਟੀ ਜਿਹੜੀ ਹੈ ਇਹ ਕੁਰਾਲੀ ਦੀ ਜਿਹੜੀ ਹਲਵਾਈ ਦੀ ਦੁਕਾਨ ਹੈ ਅਸੀਂ ਕਵਰ ਕੀਤੀ ਹੈ। ਸੰਸਾਰ ਪ੍ਰਸਿੱਧ ਦੁਕਾਨ ਹੈ ਕਿਉਂਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇੱਥੋਂ ਜਿਹੜੀ ਹੈ ਉਹ ਬਰਫੀ ਜਾਂਦੀ ਹੈ। ਬਣੇ ਰਹੋ, ਸਾਡੇ ਅਗਲੇ ਵਲੌਗਸ ਬੜੇ ਇੰਟਰਸਟਿੰਗ ਹੋਣ ਵਾਲੇ ਹੈ। ਇੱਕ ਗੱਲ ਤੁਹਾਨੂੰ ਦੱਸ ਦਈਏ, ਕੁਰਾਲੀ ਕਵਰ ਕਰਨ ਜਾ ਰਹੇ ਹਾਂ ਅੱਜ ਅਸੀਂ, ਨੈਕਸਟ ਵਲੌਗ ਸਾਡਾ ਕੁਰਾਲੀ ਦਾ ਹੋਏਗਾ, ਇਸ ਤੋਂ ਬਾਅਦ ਅਸੀਂ ਖਰੜ ਕਰਾਂਗੇ ਔਰ ਇਸ ਤੋਂ ਬਾਅਦ ਸਾਡਾ ਮੋਰਿੰਡਾ ਹੋਏਗਾ, ਮੋਰਿੰਡੇ ਤੋਂ ਬਾਅਦ ਅਸੀਂ ਬੇਲਾ ਅਤੇ ਸ਼੍ਰੀ ਚਮਕੌਰ ਸਾਹਿਬ। ਸੀਜ਼ਨ 1 ਅਸੀਂ ਇਸ ਤਰੀਕੇ ਨਾਲ ਕਵਰ ਕਰ ਰਹੇ ਹਾਂ, ਜਿਹੜੇ ਰੋਪੜ ਦੇ ਨਜ਼ਦੀਕ ਸਾਡੇ ਵੱਡੇ ਕਸਬੇ ਨੇ ਉਹ ਅਸੀਂ ਦਿਖਾਵਾਂਗੇ। ਹੌਲੀ ਹੌਲੀ ਦੂਸਰੇ ਬਲੌਕ ਦੇ ਵਿੱਚ ਜਾਵਾਂਗੇ, ਇਸ ਤਰ੍ਹਾਂ ਵੱਡੇ ਕਸਬੇ ਕਵਰ ਕਰਨ ਤੋਂ ਬਾਅਦ ਅਸੀਂ ਪਿੰਡਾਂ ਨੂੰ ਵੀ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਪੜ੍ਹਾਉਂਦੇ ਰਹਿੰਦੇ ਸਾਰਾ ਦਿਨ, ਟੀਚਿੰਗ ਕਰਦਾ ਸਾਰੇ ਦਿਨ ਮੈਂ, ਔਰ ਵਿਅਸਤ ਰਹਿੰਦਾ ਆਪਣੀ ਸਕੂਲਿੰਗ, ਸਕੂਲ ਵੀ ਚਲਾਉਂਦੇ ਅਸੀਂ। ਮੇਰੇ ਬ੍ਰਦਰ ਕੈਮਰੇ 'ਤੇ ਨੇ ਕੁਰਾਲੀ ਦੇ ਵਿੱਚ, ਇਹਨਾਂ ਦਾ ਹੋਲੀ ਕਿਡਸ ਕਰਕੇ ਇੱਕ ਬੜਾ ਵੱਡਾ ਸਕੂਲ ਹੈ, ਸ਼ਿਵਾਲਿਕ ਅਕੈਡਮੀ ਵੀ ਚਲਾਉਂਦੇ ਨੇ, ਮੈਂ ਵੀ ਨੈਸ਼ਨਲ ਅਕੈਡਮੀ ਬੜੇ ਚਿਰਾਂ ਤੋਂ ਚਲਾਉਂਦਾ ਆ ਰਿਹਾ, ਲਿਟਲ ਏਂਜਲ ਸਮਾਰਟ ਸਕੂਲ, ਪਰ ਐਡ ਨਹੀਂ ਕਰ ਰਿਹਾ ਮੈਂ। ਵੈਸੇ ਦੱਸ ਰਿਹਾ ਕਿ ਵਿਅਸਤ ਰਹਿੰਦੇ ਹਾਂ, ਥੋੜ੍ਹਾ ਬਹੁਤਾ ਟਾਈਮ ਲੱਗ ਸਕਦਾ, ਵਲੌਗ ਸਾਡੇ ਬੈਕ ਟੂ ਬੈਕ ਵਲੌਗ ਸਾਡੇ ਆਉਂਦੇ ਰਹਿਣਗੇ। ਜੇਕਰ ਤੁਸੀਂ ਇਹਨਾਂ ਸ਼ਹਿਰਾਂ ਦੇ ਜਿਨ੍ਹਾਂ ਦੇ ਮੈਂ ਨਾਮ ਬੋਲੇ ਨੇ ਤਾਂ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ, ਕਿਉਂਕਿ ਜਲਦੀ ਤੁਹਾਡੇ ਸ਼ਹਿਰ ਦੇ ਵਿੱਚ ਆ ਰਹੇ ਹਾਂ ਅਸੀਂ। ਕਰੀਏ ਜੀ ਬੰਦ, ਹੁਣ ਕਲੋਜ਼ਿੰਗ ਕਰ ਦਈਏ ਜੀ। ਬਰਫੀ ਦਾ ਰੇਟ ਵੱਖਰੇ ਵੱਖਰੇ ਆ, ਉਹ ਪਤਾ ਕਰ ਲਓ, 440 ਵੋਲਟ ਦੀ ਗੱਲ ਹੋਈ ਨਹੀਂ ਅਜੇ। ਮੈਂ ਤਾਂ ਕਰਨ ਲੱਗਾ ਸੀਗਾ ਜੀ ਕਲੋਜ਼ਿੰਗ, ਹੁਣ ਦੱਸਦੇ 440 ਦੀ ਗੱਲ। ਆਇਓ ਜੀ ਜਨਾਬ ਰੂਪ ਜੀ, ਤੁਸੀਂ 440 ਦੀ ਗੱਲ ਦੱਸ ਦਈਏ ਜੀ। ਹਾਂ ਦੱਸ ਦੋ ਜੀ, 440 ਰੁਪਏ ਕਿਲੋ ਬਰਫੀ ਹੈ ਜੀ, ਲੱਗ ਗਿਆ 440 ਵੋਲਟ ਦਾ ਕਰੰਟ, ਲੇਕਿਨ ਖਾ ਕੇ ਜ਼ਿਆਦਾ ਵਧੀਆ ਕਰੰਟ ਲੱਗੂਗਾ, ਤਬੀਅਤ ਖੁਸ਼ ਹੋਜੂਗੀ, ਬਿਲਕੁਲ ਅੰਦਰ ਤੱਕ ਚੰਚਨਾਹਟ ਆਏਗੀ ਤੁਹਾਨੂੰ। ਬਰਫੀ ਬੜੀ ਵਧੀਆ, 440 ਵੋਲਟ ਦਾ ਜੇਕਰ ਕਰੰਟ ਦਾ ਨਜ਼ਾਰਾ ਲੈਣਾ ਨਾ ਤਾਂ ਤੁਸੀਂ ਮੁਕੰਦੀ ਦੀ ਦੁਕਾਨ ਤੇ ਆ ਜਾਓ, ਠੀਕ ਹੈ ਜੀ। ਮੋਸਟ ਵੈਲਕਮ ਜੀ, ਥੈਂਕ ਯੂ ਜੀ, ਥੈਂਕ ਯੂ।